हाँ जी हस्त खेलत तेरे देहरे आया भक्ति करत नामा पकड़ उठाया। नामदेव ने दसिया है, दो किस्म की जिंदगी दसी है, गरीब की जिंदगी दसी है, एक अमीर की जिंदगी दसी है। वो कहना चाहे गरीबी अमीरी दोए जन्म दो प्रकार के जन्मों के हसदा खेलदा, हुण ऐ जन्म तेरे देवरे आ गया, तेरे दर ते आ गया, मैं पिछे हसदा भी रहा खेलदा भी रहा, पर हुण तेरे देवरे तेरे नहीं आया, पहला देवरे ते हुण ऐतकी तेरे देवरे ते आ गया, तेरे दर ते दरवाजे ते आ गया, तेरे देवरे आया। भगती कर तो नामा पकड़ उठाया, भगती करदा करदा नामा उठा लिया, उठा लिया जिवें बीज दे विच दाना हुंदा ना, वो जद उठदा है तां लम्मा हो जांदा है, जड़ भी उहदी सिद्धी हो जांदी है, ऐं उठिया उठ फरीदा सुत्या सुत्या जागया पता लग्या ओहो इह तां गल होर है। नामदेव भी कुछ होर समझदा सी, पहलां बीठल नूं कुछ होर समझदा सी, सारे भगत होर को समझदे सी। जिहड़ी मत है पहलां गुरमत प्रगट नहीं सी कबीर वेले भगतां वेले, जिवें हुण होर को समझदे सी ना गुरमत नूं, एवें उदों भी समझदे सी सारे। पकड़ उठाया हुण जागया नाम, कबीर ने आप दस्सिया भी मैं इन्ना चिर माला फेरी, मेरा जन्म सारा काशी दे विच बर्बाद हो गया, सगल जन्म शिवपुरी गवाया। क्यों गवाया? ज्ञान है नहीं सी, होरे राह पे सी, मूर्ति पूजा वाले राह पे सी, माला फेरदा सी। ये जिहड़ा प्रचार सी पिछे, ये ठगां दा प्रचार सी, ठगां दा प्रचार शुरू किया होया सी। मूर्ख और बेवकूफ जिहड़े सी बेचारे अग्ञानी ऐ कह लो, वह प्रचार रहे सी, उन्हां दी अपनी तसली होई नहीं सी, और बस या तो बुद्धि हो इन्नी सी उन्हां दी, बहुत ही जगह तो बुद्धि थोड़ी सी, उन्हां नूं कोई दसे तां ही पता लगना सी, अपनी बुद्धि नहीं सी इन्नी उन्हां कोल। कृपा उन्हां ते क्यों नहीं होई, या तां उन्हां ने मंगी है नहीं, या उन्हां नूं गया, या उन्हूं ए सैटिस्फाई सी उहदे नाल जो कुछ कर रहे थे भी ठीक है। नामदेव वेले भी यही हाल सी, जिहो जिहा हुण अपना है हाल, एह जी हाल सी। हिंदी जात मेरी जादम राया, हे जादम राया, मेरी जिहड़ी जात है घटिया जात है, मेरी शरीर मेरा घटिया घर खानदान च पैदा होया है, जिहड़े चार वर्ण ने बनाए हुए, वो जो जिहड़ा चौथा वर्ण है जिन्हों जिद नीच आ जाते हैं वो मैं पैदा किया है। तो सिमरतियाँ कह दिया ने उस जात के जोड़ा आदमी पैदा हो जाए उन्होंने नाम नहीं मिलता, भगती उसकी भगति फलीभूत नहीं होंगी, वो भगति फले नहीं लगता। तो मेरी तो जात नीच है, हिनड़ी है, जात मेरी जात दिमराया, हाँ जात दिमराया राया है ना, हाँ वो मैं लगता सारी पता नहीं उधर दिम कहते होने ने, जादव नू दिम कहते होने ने, जिधर ये महाराष्ट्र का ना है जादम भी लफ्ज आया होया ना अपने को, जादम आया वो शायद उधर दिम बोलते ने, आ मिसप्रिंट होया किवें होया, आऊगा उही अर्थ उही आऊगा, जादम राया। छिपे के जन्म काहे को आया, मैं तो छिपा छापदा चादर रजाइया, मेरे घर तक कास नूं प्रगट होना सी आके, मेरे शरीर च कास नूं प्रगट होना सी। एक तो इन्हां दे शास्त्र झूठे हो जाणगे, इन्हां दीआं सिमरतियां ते विश्वास नहीं लोकां दा रहना, ये तो बड़ा उथल पुथल हो जूगी, इत सब कुछ इन्हों का होना मजबूत किला बनाया हो जूगा,
ਕਬੀਰ ਤਾਂ ਚਲੋ ਥਾਈ ਥਾ, ਕਬੀਰ ਨੂੰ ਤਾਂ ਇਹਨਾਂ ਨੇ ਕਹਿਤਾ ਸੀ ਉਹਨਾਂ ਦੇ ਜਨਮ ਹੀ ਨਹੀਂ ਲਿਆ ਤਾਂ ਬਾਲਕ ਬਾਹਰੋਂ ਆਇਆ ਹੋਇਆ ਸੀ ਇੱਥੋਂ ਮਿਲ ਗਿਆ। ਉਹਦਾ ਤਾਂ ਗੁਰੂ ਵੀ ਚਲੋ ਇਹਨਾਂ ਨੇ ਬਣਾਤਾ, ਮਾਲਾ ਵੀ ਫੇਰਦਾ ਸੀ, ਪਰ ਨਾਮਦੇਵ ਦਾ ਤਾਂ ਮਾਲਾ ਫੇਰਨ ਦਾ ਜ਼ਿਕਰ ਨਹੀਂ ਆਇਆ ਹੋਇਆ। ਕਬੀਰ ਦਾ ਤਾਂ ਗੁਰੂ ਥਾ, ਨਾਮਦੇਵ ਦਾ ਤਾਂ ਗੁਰੂ ਕੋਈ ਨਹੀਂ ਹੈ ਦੱਸਿਆ ਹੋਇਆ, ਨਾ ਨਾਮਦੇਵ ਨੇ ਦੱਸਿਆ। ਇਹਦਾ ਮਤਲਬ ਨਾਮਦੇਵ ਨੇ ਜਿਹੜੀ ਭਗਤੀ ਕੀਤੀ ਹੈ ਉਹ ਡਾਇਰੈਕਟ ਕੀਤੀ ਹੈ, ਕਿਉਂਕਿ ਨਾਮਦੇਵ ਮਹਾਰਾਸ਼ਟਰ ਦਾ ਹੈ, ਉੱਥੇ ਵੇਦਬਾਣੀਆਂ ਪ੍ਰਚਲਿਤ ਹੈ। ਉੱਧਰ ਇੱਧਰ ਉਰਲੇ ਪਾਸੇ ਪੱਥਰ ਪੂਜਾ, ਜਿੱਥੇ ਕਬੀਰ ਪੈਦਾ ਹੁੰਦਾ ਉੱਥੇ ਹੈ ਹੀ ਪੱਥਰ ਪੂਜਾ, ਮੂਰਤੀ ਪੂਜਾ, ਉਹ ਤਾਂ ਫਸ ਗਿਆ। ਨਾਮਦੇਵ ਵੱਲ ਉਹ ਹੈ ਹੀ ਨਹੀਂ, ਨਾਮਦੇਵ ਵੱਲ ਤਾਂ ਹੈ ਹੀ ਗੁਰ ਮਤਲਬ ਹੈ ਵੇਦ ਪੂਜਾ, ਉਹ ਵੇਦ ਨੂੰ ਮੰਨਦੇ ਨੇ ਲੋਕ, ਉਹ ਦੱਖਣ ਦੇ ਲੋਕ ਨੇ। ਜਿਹੜਾ ਦੱਖਣ ਦਾ ਪਠਾਰ ਹੈ ਉਹ ਲੋਕ ਉੱਤਰੀ ਭਾਰਤ ਨਾਲ ਨਹੀਂ ਹੈ ਉਹਨਾਂ ਦਾ ਧਰਮ, ਉਹ ਉਹਨਾਂ ਦਾ ਰਾਵਣ ਵਾਲਾ ਧਰਮ ਹੈ। ਇਸ ਕਰਕੇ ਉੱਥੇ ਗੁਰੂ ਵਾਲੀ ਪ੍ਰਥਾ ਵੀ ਹੈ ਨਹੀਂ, ਪਿੱਛੇ ਹੋਰ ਵੀ ਨੇ ਜਿੰਨੇ ਭਗਤ ਨੇ ਥੱਲੇ, ਉਹਨਾਂ ਦੇ ਗੁਰੂ ਦਾ ਕੋਈ ਜ਼ਿਕਰ ਨਹੀਂ ਆਉਂਦਾ, ਸਿਰਫ ਕਬੀਰ ਦੇ ਗੁਰੂ ਦਾ ਜ਼ਿਕਰ ਹੁੰਦਾ, ਹੋਰ ਕਿਸੇ ਭਗਤ ਦੇ ਗੁਰੂ ਦਾ ਜ਼ਿਕਰ ਨਹੀਂ ਹੁੰਦਾ। ਹਾਂ ਕਬੀਰ ਨੇ ਉਹ ਕਿਹਾ ਵੀ ਮੈਂ ਸੰਸਾਰ ਨੂੰ ਗੱਲ ਦੱਸਤੀ, ਜਿਹੜੇ ਖੋਜੀ ਸੀ ਭਗਤ ਸੀ ਅੜੇ ਹੋਏ ਸੀ ਉਹਨਾਂ ਨੇ ਗੱਲ ਸੁਣ ਲਈ, ਸੁਣ ਕੇ ਗੱਲ ਇਕਦਮ ਫੈਲ ਗਈ, ਉਹਨਾਂ ਨੇ ਆਪਣੀ ਜੋ ਰਾਹ ਸੀ ਬਦਲ ਲਿਆ, ਠੀਕ ਕਰ ਲਿਆ। ਪਹਿਲਾਂ ਕੋਈ ਗੁਰੂ ਹੋਵੇ ਕਿਸੇ ਦਾ, ਇਹ ਕਿਸੇ ਭਗਤ ਨੇ ਨਹੀਂ ਕਿਹਾ ਸਿਵਾਏ ਕਬੀਰ ਤੇ। ਕਬੀਰ ਉੜ ਜਾ ਹੋਇਆ ਕਿਵੇਂ ਨਿਕਲੇ, ਉਹਨੇ ਆਪਣੀ ਕਹਾਣੀ ਦੱਸਤੀ, ਛਿਪੇ ਕੇ ਜਨਮ ਕਾਹੇ ਕੋ ਆਇਆ, ਕਾਹੇ ਕੋ ਆਇਆ, ਮੈਂ ਤਾਂ ਨੀਚ ਹਾਂ, ਮੇਰੇ ਤੂੰ ਸਰੀਰ ਮੇਰੇ ਵਾਲਾ ਸਰੀਰ ਚੁਣ ਲਿਆ ਤੈਂ ਭਗਤੀ ਦੇ ਵਿੱਚ, ਇਹ ਬੜਾ ਸਿਆਪਾ ਪੈਦਾ ਹੋ ਜਾਣਾ, ਇਹਦੇ 'ਚ ਪ੍ਰੋਬਲਮ ਖੜੀ ਹੋ ਜਾਣੀ ਹੈ, ਇਹਨੂੰ ਬੜੇ ਝੂਠ ਬੋਲਣੇ ਪੈਣੇ ਨੇ ਹੁਣ ਨਵੇਂ ਨਵੇਂ, ਮੈਨੂੰ ਤਾਂ ਮੰਦਰ ਜਾਣ ਦਾ ਹੁਕਮ ਨਹੀਂ, ਮੰਦਰ ਸਾਰੀ ਉਮਰ ਮੈਂ ਗਿਆ ਨਹੀਂ, ਭਗਤ ਮੈਂ ਹੋ ਗਿਆ, ਮੰਦਰ ਮੈਨੂੰ ਜਾਣ ਨਹੀਂ ਦਿੱਤਾ, ਪੂਜਾ ਕਰਨ ਨਹੀਂ ਦਿੱਤੀ, ਅਤੇ ਇਹ ਤਾਂ ਸਾਰੀ ਗੱਲੇ ਨਵੀਂ ਹੋਜੂਗੀ। ਮੈਂ ਕਿਵੇਂ ਕਾਮਯਾਬ ਹੋ ਗਿਆ ਵੀ, ਮੈਂ ਤਾਂ ਮੰਦਰ ਹੀ ਨਹੀਂ ਗਿਆ, ਮੰਦਰ ਜਾਣ ਵਾਲਾ ਕੋਈ ਕਾਮਯਾਬ ਹੀ ਨਹੀਂ ਹੋਇਆ। ਇੱਕ ਆਦਮੀ ਕਾਮਯਾਬ ਹੋਇਆ, ਕਬੀਰ ਤਾਂ ਖੈਰ ਮੰਦਰ ਨਹੀਂ ਸੀ ਜਾਂਦਾ, ਮਾਲਾ ਜ਼ਰੂਰ ਫੇਰਦਾ ਸੀ, ਮੰਦਰ ਨਹੀਂ ਸੀ ਜਾਂਦਾ, ਉਹ ਆਪਣਾ ਘਰ ਹੀ ਗਾਗਰ ਲਿਆ ਕੇ ਪਾਣੀ ਦੀ ਘਰੇ ਲਿਪ ਕੇ ਮੰਦਰ ਬਣਾ ਕੇ ਬਹਿ ਜਾਂਦਾ ਸੀ, ਉਹ ਤਾਂ ਦੱਸਿਆ ਹੀ ਉਹਨੇ। ਮੰਦਰ ਹੁਣ ਜਾਣ ਕੌਣ ਦਿੰਦਾ ਸੀ ਕਬੀਰ ਨੂੰ, ਕਬੀਰ ਨੂੰ ਮੰਦਰ ਵੜਨ ਕੌਣ ਦਿੰਦਾ ਸੀ? ਉਹ ਤਾਂ ਹੁਣ ਕਹਿੰਦੇ ਨੇ ਬਈ ਇਹ ਨੀਚ ਜਾਤੀਆਂ ਨੂੰ ਮੰਦਰ ਵੜ ਨਹੀਂ ਦੇਣਾ ਚਾਹੀਦਾ, ਅਦਾਲਤਾਂ ਨੂੰ ਬੈਨ, ਜਿਹੜੀ ਅਦਾਲਤਾਂ ਕਹਿੰਦੀਆਂ ਮੰਦਰ ਵੜਨ ਦਿਓ, ਸਰਕਾਰਾਂ ਕਹਿੰਦੀਆਂ ਗਲਤ ਹੈ, ਉਹ ਤਾਂ ਅੱਜ ਕਹਿ ਰਹੇ ਨੇ, ਉਹ ਤਾਂ ਕੌਣ ਵੜਨ ਦੇ ਦਿੰਦਾ? ਪਰ ਨਾਮਦੇਵ ਨੂੰ ਮੰਦਰ ਨਾਲ ਕਿਵੇਂ ਜੋੜਤਾ ਇਹਨਾਂ ਨੇ? ਇੱਕ ਕਾਮਯਾਬ ਹੋਇਆ, ਉਹ ਹੈ ਕਬੀਰ ਦਾ ਗੁਰੂ, ਉਹ ਮੰਦਰ ਜਾਂਦਾ ਸੀ, ਮੰਦਰ ਜਾਣਾ ਛੱਡ ਕੇ ਕਾਮਯਾਬ ਹੋਇਆ। ਉਹਨੇ ਆਪਣੇ ਸ਼ਬਦ ਦੇ ਵਿੱਚ ਇਹ ਲਿਖਿਆ ਵੀ ਮੈਂ ਹੁਣ ਪੱਥਰ ਪੂਜਾ ਛੱਡਣ ਖਾਤਰ ਛੱਡ ਕੇ ਕਾਮਯਾਬ ਹੋਇਆ। ਉਹਦੇ ਸ਼ਬਦ ਵਿੱਚ ਮੁੱਦਾ ਹੀ ਇਹ ਹੈ ਕਿ ਮੰਦਰ ਜਾਣਾ ਛੱਡਤਾ ਮੈਂ, ਜੇ ਮੰਦਰ ਜਾਂਦਾ ਫਿਰ ਕਾਮਯਾਬ ਨਹੀਂ ਸੀ ਹੁੰਦਾ। ਉਹ ਛੱਡ ਕੇ ਉਹ ਕਹਿੰਦਾ ਕਹਿੰਦਾ ਨਾ ਹਾਂ ਹਾਂ ਤਾਂ ਚਾਹੀਏ ਜੋ ਇਹਾਂ ਨਾ ਹੋਵੇ, ਮੰਦਰ ਮੈਂ ਤਾਂ ਜਾਵਾਂ ਜੇ ਮੇਰੇ ਅੰਦਰ ਨਾ ਹੋਵੇ। ਇਹ ਤਾਂ ਬੇਸ ਹੈ ਗੱਲ ਦਾ, ਉਹਦਾ ਸਾਰੀ ਦਾ ਬੇਸ ਹੈ। ਕਬੀਰ ਦਾ ਗੁਰੂ ਕਾਮਯਾਬ ਜਦ ਹੋਇਆ ਜਾਂ ਕਬੀਰ ਦੀ ਗੱਲ ਮੰਨੀ, ਮੰਦਰ ਜਾਣਾ ਛੱਡੇ, ਅਸਲ 'ਚ ਮੰਦਰ ਜਾਣ ਵਾਲੇ ਭਗਤ ਹੋਣਗੇ ਹੀ ਨਹੀਂ, ਜਿਹੜੇ ਮੰਦਰ ਜਾਣਗੇ ਉਹ ਭਗਤ ਹੋਏ ਨਹੀਂ ਸਕਦੇ, ਉਹ ਧਰਮ ਵਿਰੋਧੀ ਹੋਣਗੇ, ਧਰਮ ਦਾ ਵਿਰੋਧ ਕਰਨ ਵਾਲੇ ਹੀ ਉਹ ਲੋਕ ਨੇ ਜਿਹੜੇ ਮੂਰਤੀ ਪੂਜਾ ਕਰਦੇ ਨੇ। ਉਹ ਸ਼ਬਦ ਇੱਧਰ ਨੂੰ ਸੰਕੇਤ ਕਰਦਾ ਕਿ ਜਿੰਨਾ ਚਿਰ ਆਦਮੀ ਮੂਰਤੀ ਪੂਜਾ ਕਰਦਾ ਹੈ ਉਹ ਧਰਮ 'ਚ ਕਾਮਯਾਬ ਹੋ ਹੀ ਨਹੀਂ ਸਕਦਾ, ਉਹ ਸ਼ਬਦ ਇਹ ਸਾਬਤ ਕਰਦਾ ਗੱਲ।
इको ही चलिया सी। फिर थाली लेके चंदर चोआ कस के मंदिर नू थाली वह कहना आ उत्थे तां मैं तां जावां जे इत्थे ना मेरे अंदर ना होवे। थाली रखती फिर कामयाब होया। जे चलिया जांदा फेल हो जांदा। विश्वास जिहड़ा सी ना विश्वास थड़क गया सी थोड़ा जिहा बच गया। विश्वास थड़ अंदर वाला विश्वास तिड़के ते ही मंदिर नू चलिया सी। अंदर वाला विश्वास लैके बह गया मेरे अंदर ही गया। फिर तिड़क गया विश्वास तिड़के तो फिर हौसला कर लिया भी जान दे हुण बह गया तां प्रगट होया। तो जे मंदिर चलिया जाता फेल हो जाता। तो मंदिर छड के ही यह कहते मंदिर जान नहीं देना। जिहड़े मंदिर गए ने उन्हां चों एक भी कामयाब होया साबित करना है। जिन्ने भगत अज तक कामयाब होए ने उन्होंने मंदिर त्यागया होया सी या तो पहले या तो इन्हों का बैन ला के उन्होंने त्यागया होया सी। रविदास नूं कौण बढ़न दिंदा सी मंदिर? वो तो मंदिर वाला एरिए भी नहीं सी जान दिंदे इन्हां नूं। वो तो जा ही नहीं सकते तुसी। इन्हां नूं उन्होंने परमेश्वर वाले पासे रखिया। सगों मंदिर वाला पासा किहदा सी? परमेश्वर के विरोधियों का सी। भी विरोधियों असी रहने तुसी पाले पासे रहो। विरोधियों को की हुंदा? झूठ माया झूठी माया झूठी माया नाल जुड़े हुंदे ने। झूठी माया नाल मंदिरां नाल जुड़े हुए ने। उही मंदिर असी बना ले सिखां ने। उही माया असी बना ली। उत्थों की पैदा होया गुरुद्वारियां चों? बेतफाकी लड़ाई अज्ञानता मूर्खता बैर विरोध लोभ मोह आ चीज़ां मिलियां ने विरसे च गिफ्ट विच मिलियां ने सानू गुरुद्वारियां च मिलिया आ कुछ मिलिया। जिहड़ी संगत दी एकता खत्म भंग लीरो लीर हो गई संगत सारी। ये प्राप्ति है सानू गुरुद्वारे चो। प्राप्तियां ही होईयां ने या दसने की होईयां ने? होर ये प्राप्तियां ने साडियां। जिद्दण दे भी गुरुद्वारे बनाए ने थोड़ा चिर होया कड़ा किन्ना चिर होया बनाया नू बनाया तो ज़्यादा चिर नहीं होया। जाते मिसलां होईयां जाते बने ने पहले थे ही नहीं गुरुद्वारे मिसलां वाले ने बनाए ने। वो पहले थे ही नहीं। गुरबाणी छड़ती मूर्ति पूजा शुरू कर ली। गोलक की पूजा शुरू हो गई गुरु छड़ता। गुरु छड़ेगा पूजा गोलक की है। ध्यान गोलक का सारा ध्यान गोलक ते केंद्रित है। जिन्ना स्टाफ सारा रखे मुलाजम सब गोलक ते केंद्रित है। ध्यान सब रजिस्टरां दे गोलक का हिसाब है। सब प्लैन गोलक दे हो रहे ने किन्ना कित्थे खर्च करना किन्ना कित्थे खर्च करना है। सब गोलक बारे ही है भी किसी ने बेईमानी तो नहीं की। बहुत चिर ठीक ने नकली तो नहीं। सब यही गोल है। गुरु छड़ता गोलक फड़ ली गोलक दे सिख बन गए। हाँ जी लै कमली चले उपलटाए देहुरे पाछे बैठा जाए। लै कमली कमली चले उपलटाए ओड़ी भरम वाली ओड़ी हुई थी ना। पहले भरम ओड़िया सी। भरम की सी? भी मेरी हीनड़ी जात है मेरे च नहीं मेरी नहीं कामयाब हो सकती भगती। ये कमली मत थी उन्होंने सच मनिया हुआ सी। महा झूठियां की गल सच मन ली। कमलियो मत सी जी ने वो कमलियो सी अकल जिन्हें झूठियां की गल नू सच मन लिया। जब तेरा अंतरात्मा कहिंदा है भई मैं भगती कर सकदा करनी चाहीदी है मैनू भी तो फिर अंदर वाले नू ज़्यादा पता बाहर वाले की गल सुनी जाने। बाहर वाले की गल कुछ होर है अंदर जिहड़ा बैठा उहदी गल कुछ होर है। उहनां दी गल ते भी भरोसा करी जांदा।
फिर उन्हां दी गल ता उन्हें कहा भी वह झूठ बोलते हैं, बाकी साबित हो गया ना, जब अंदरों ज्ञान पैदा हो गया अपना जाग्या, ये तो झूठे ने सारे। कबीर तो देख लिया सी, वो भी तो जलाह ही है, उदी कड़ा मत, उदी भी गुरमत है, उत्थों ही तो मत मिली है। उन्हें कहा ही सी पंडिया पंडिया कवन कुमत तुम लागे, वो कहता भी बिल्कुल ठीक कहता कबीर, ये कुमत्ते लगे हैं पुठी मत्ते पंडिया दी पंडित दी तां मत्ते पुठी है, कवन कुमत तुम लागे बूढ़ोगे परिवार सकल से नाम ना जगवो अपागे, वो तो जड़ा जाप रहा पंडा वह नाम है वो नहीं, वो राम राम जड़ा करता है तो सारा जागे करता फिरदा, इन्हां तो कोई प्राप्ति है ही नहीं इन्हां नूं, मैनूं जड़ी प्राप्ति हुई है ठीक हुई है। कबीर ठीक कहना, कबीर वाली गल ते भरोसा हो गया, कबीर वाली बाणी ते सारी ते भरोसा हो गया। अपने कवली मठ नूं पलटता भी कबीर ठीक है, इस समृत शास्त्र सारे गलत ने, इत्थों मत पलटदी उहदी इह कमली, और कमली कहड़ा वो तो लई हुई सी, कमली चले पलटा है, हाँ चल पिया अगे चल पिया, उन्हें पलटता पुठी करती मत, उन्होंने दी मत पुठी है, वो मत पुठी है, कबीर वाली मत सीधी है, जड़ी थले सी अंदर रखी मत, अंदर वाली मत अंतरात्मा की प्रधानगी हो गई, मन मत थले आ गई, जड़ी मन मत सी ਉੱਪਰ ਪਹਿਲਾਂ ਉਹ ਥੱਲੇ ਕਰਤੀ, ਗੁਰਮਤ ਉੱਤੇ ਕਰਤੀ, ਮਨ ਭਾਉਣ ਦੇ ਹੁਕਮ ਥੱਲੇ ਆ ਗਏ, ਗੁਰ ਕਾ ਭਾਣਾ ਉੱਪਰ ਆ ਗਿਆ, ਮਨ ਕਾ ਭਾਣਾ ਜਿਹੜਾ ਸੀ ਮਨ ਦੀ ਇੱਛਾ ਥੱਲੇ ਦਬਾ ਦਿੱਤੀ, ਗੁਰਕੇ ਭਾਣੇ 'ਚ ਆ ਗਿਆ, ਆਪਣਾ ਭਾਣਾ ਦਬਾ ਦਿੱਤਾ ਥੱਲੇ ਪਲਟਾ ਦਿੱਤਾ। ਹਾਂਜੀ, ਦੇਹਰੇ ਪਾਛੇ ਬੈਠਾ ਜਾਏ, ਦੇਹਰੇ ਪਾਛੇ ਬੈਠਾ ਜਾਏ, ਹੁਣ ਉਹਦੇ ਪਿੱਛੇ ਬਹਿ ਗਿਆ, ਆਪਣੇ ਮਨ ਦੇ ਪਿੱਛੇ ਬਹਿ ਗਿਆ, ਮਨ ਨੂੰ ਅੱਗੇ ਲਾਇਆ ਹੋਇਆ ਹੈ, ਮਨ ਅੱਗੇ ਹੀ ਲੱਗਿਆ ਲਾਈਦਾ ਹੁੰਦਾ, ਜਦ ਅੰਦਰਲਾ ਜਿਵੇਂ ਹੈ ਨਾ, ਜਾਂ ਅੰਦਰ ਨੂੰ ਸਫ਼ਰ ਕਰੀਦਾ, ਮਨ ਪਿੱਛੇ ਨਹੀਂ ਰੱਖੀਦਾ, ਮਨ ਤਾਂ ਪਿੱਛੇ ਭੱਜੂਗਾ, ਮੁਲਜ਼ਮ ਹਮੇਸ਼ਾ ਪੁਲਿਸ ਮੂਹਰੇ ਲਾ ਕੇ ਤੁਰਦੀ ਹੈ, ਜੇ ਮੁਲਜ਼ਮ ਫੜ ਕੇ ਲਿਆਵੇ ਨਾ ਉਹਨੂੰ ਮੂਹਰੇ ਲਾ ਕੇ ਤੁਰੀਦਾ, ਤੁਸੀਂ ਪਿੱਛੇ ਛੱਡਤਾ ਹੋ, ਤੁਸੀਂ ਚੱਲੋ ਫਿਰ ਉਹ ਆਜੂਗਾ ਹੌਲੀ ਹੌਲੀ ਆਪੇ, ਉਹ ਨਹੀਂ ਆਉਂਦਾ, ਇਹ ਮਨ ਮੁਲਜ਼ਮ ਹੈ, ਗ੍ਰਿਫਤਾਰ ਕੀਤਾ ਹੋਇਆ, ਅੱਗੇ ਅੱਗੇ ਲਾ ਲਿਆ ਕਹਿੰਦੇ ਅੱਗੇ ਅੱਗੇ ਲਾ, ਹਾਂ ਅੱਗੇ ਅੱਗੇ ਲਾ ਲਿਆ ਇਹਨੂੰ, ਆਪ ਪਿੱਛੇ ਹੋ ਗਿਆ, ਦੇਵਰੇ ਪਾਛੇ ਬੈਠਾ ਜਾਏ, ਮਨ ਵੀ ਬਿਠਾਲ ਲਿਆ, ਅਸਲ 'ਚ ਮਨੇ ਮੰਦਰ ਹੈ, ਮਨੇ ਦੇਵਰਾ, ਦੇਵਰਾ ਕੀ ਹੈ, ਦੇਵਰਾ ਮਨ ਨੂੰ ਹੈ, ਦੇਵਰਾ ਕਿਹਾ ਹੈ, ਮਨ ਮੰਦਰ, ਮਨ ਮੰਦਰ, ਬੁੱਧੀ ਪਿੱਛੇ ਬਹਿ ਗਈ, ਮਨ ਮੂਹਰੇ ਆ, ਹਿੱਲ ਕਿੱਧਰ ਹਿੱਲਦਾ, ਸੁਣ ਬਾਣੀ ਕਬੀਰ ਵਾਲੀ, ਹੁਣ ਹੁਣ ਸੁਣ ਕਬੀਰ ਕੀ ਕਹਿੰਦਾ, ਪਹਿਲਾਂ ਤਾਂ ਅੱਧਾ ਕੁ ਸੁਣਦਾ ਤਾਂ ਅੱਧਾ ਕੁ ਮੰਨਦਾ ਸੀ, ਅੱਧਾ ਕੁ ਨਹੀਂ ਮੰਨਦਾ, ਉਹ ਕਹਿੰਦੇ ਇਹ ਸੁਣ, ਹੁਣ ਚੁੱਪ ਕਰਕੇ ਉਹ ਤਾਂ ਜੋ ਕਹਿੰਦੇ ਨੇ ਠੀਕ ਹੈ, ਉਹਨੂੰ ਸੁਣਨ ਦੀ ਲੋੜ ਨਹੀਂ ਹੈ, ਉਹ ਸਭ ਕੱਚੀਆਂ ਗੱਲਾਂ ਨੇ, ਜਿਹੜੇ 14 ਅਵਤਾਰ ਮਨੂ ਦੇ ਨੇ 24 'ਚ, ਉਹੀ ਤਾਂ ਸਾਰੀ ਗੜਬੜ ਹੈ, ਗੜਬੜੇ 14 ਅਵਤਾਰਾਂ ਨੇ ਕੀਤੀ ਹੈ, ਜਿਹੜੇ 14 ਇਹਨਾਂ ਨੇ ਹੋਰ ਬਣਾਏ ਨੇ ਨਾ ਝੂਠੇ ਅਵਤਾਰ, ਉਹਨਾਂ ਨੇ ਗੜਬੜ ਕੀਤੀ ਹੈ, ਮਨੂ ਦੇ 14 ਨੇ 10 ਹੈਗੇ ਹੀ ਨੇ, ਮਨੂ ਹੈ ਮਨਮਤ, ਉੱਥੇ ਮਨ ਪ੍ਰਧਾਨ ਹੈ ਮਨੂ ਦੇ ਵਿੱਚ, ਉੱਥੇ ਮਨਮਤ ਪ੍ਰਧਾਨ ਹੈ ਉਹਨਾਂ ਦੇ ਵਿੱਚ, ਗੀਤਾ ਦੇ ਵਿੱਚ ਵੀ ਮਨਮਤ ਹਾਵੀ ਹੈ, ਜੇ ਬਰੀਕੀ ਨਾਲ ਦੇਖੀਏ ਮਨਮਤ ਉੱਥੇ ਵੀ ਹਾਵੀ ਹੈ, ਹਾਵੀ ਤਾਂ ਨਹੀਂ ਸੀ ਇਸ ਵਕਤ ਜਿਹੜੀ ਗੀਤਾ ਉਹ 'ਚ ਕਰਤੀ ਇਹਨਾਂ ਨੇ, ਅੱਗੇ ਅੱਗੇ ਪਹਿਲਾਂ ਨਹੀਂ ਹਾਵੀ, ਇਸ ਵਕਤ ਰਲਗੜ ਕਰਤਾ, ਇਵੇਂ ਜਿੰਨੇ ਗ੍ਰੰਥ ਨੇ ਉਹਨਾਂ 'ਚ ਮਨਮਤ ਹਾਵੀ ਹੈ, ਸਾਰੇ ਪੁਰਾਣਾਂ 'ਚ ਸਾਰੇ ਮਨਮਤ ਹਾਵੀ ਹੈ, ਰਾਮਾਇਣ 'ਚ ਮਹਾਂਭਾਰਤ 'ਚ ਮਨਮਤ ਹਾਵੀ ਹੈ,
सारे अवतार ने सिमरतियां जिन्हिया मनमत हावी कर दिया ने गुरमत गुरमत उत्ते मनमत नू हावी कर दिया ने सिमरतियां पुठी करती मत लोकां दी जिहड़ी मत पुठी करती सी ने इन्हां ने माया प्रधान करती सी शरीर की पूजा होने लग गई सी देहधारी की पूजा व्यक्ति पूजा यही मत पुठी सी जिहड़े अवतार बनाए व्यक्ति पूज पूजा की उन्हां दी दत्तात्रेय व्यक्ति पूजा की इजाजत नहीं दिंदा पारसनाथ व्यक्ति पूजा की इजाजत नहीं दिंदा वो बाकी तो भेद लैके आते हैं सारे उपर बरा दे विच भी कहते भेद बोते समुद्र के समुद्र चो भेद कढ़ के लगे आया वो बाकी सब दस अवतार भेद आए ने यह 14 सिमरतियां शास्त्रां वाले ने यह 14 ने बेड़ी डुबी है भगतां ने कढ़ी सी ये बेड़ी डोब ने सारे ही बेड़े जर्जरे ने ना दे कीते हुए जान के छेकां वाले चाड़ के कहाँ डोब देने कबीर बेड़ा जर्जरा फूटे छेक हजारां छेक पाए ने गां नहीं जान देना कोई भी इत्थी डोब के मारने ने ब्रह्मा विष्णु शिवजी तिने नहीं चाहते किसी की मुक्ति होवे मुक्ति करदा नारद तिने नारद के खिलाफ तिना ते नारद खिलाफ ਇਹ ਤਾਂ ਗੱਲ ਉਹਨਾਂ ਦੀ ਬਿਲਕੁਲ ਸਪਸ਼ਟ ਕਹਾਣੀ ਕਹਿੰਦੀ ਹੈ ਵੀ ਨਾਰਦ ਮੁਕਤੀ ਕਰਦਾ ਉਹਨਾਂ ਨੇ ਇਤਰਾਜ਼ ਕੀਤਾ ਭੱਜਣ ਕਿਵੇਂ ਭੱਜਦੇ ਨੇ ਇਹ ਗੱਲਾਂ ਲੁਕਾਉਂਦੇ ਕਹਿ ਜਾਂਦੇ ਨੇ ਕਿਤੇ ਕਿਤੇ ਗੱਲ ਫਿਰ ਲੁਕਾਉਂਦੇ ਨੇ ਜ਼ਿਆਦਾ ਫੈਲ ਨਾ ਜਾਵੇ ਗੱਲ ਇਹ ਤਿੰਨੇ ਖਿਲਾਫ ਨੇ ਨਾਰਦ ਤੇ ਤਿੰਨੇ ਬਦਨਾਮੀ ਕਰਦੇ ਨੇ ਨਾਰਦ ਦੀ ਜਿਹੜਾ ਉੱਥੇ ਜਾਊ ਖੋਤੇ ਦੀ ਜੂਨ ਪਊਗਾ ਨਾਰਦ ਕੋਲ ਨਾਰਦ ਝੂਠਾ ਜੀ ਨਾਰਦ ਚੁਗਲ ਹੈ ਜੀ ਨਾਰਦ ਫਲਾਨਾ ਜੀ ਨਾਰਦ ਧਮਕਾ ਜੀ ਨਾਰਦ ਇਹਨਾਂ ਦੀ ਇਹੀ ਤੇ ਵੀ ਫਿਰਦਾ ਨਾਰਦ ਦੀ ਭਗਤੀ ਉਹ ਸਾਰੀ ਗੁਰਮਤ ਇਹਨਾਂ ਦੀ ਜੋ ਚੰਗੀ ਫੱਟੀ ਪੋਚਦਾ ਨਾਰਦ ਟਿਕਾ ਕੇ ਨਾਰਦ ਦੀ ਕਿਸੇ ਗੱਲ ਦਾ ਜਵਾਬ ਨਹੀਂ ਇਹਨਾਂ ਕੋਲ ਹੈ ਉਹ ਇਹ ਵੀ ਮੰਨਦੇ ਨੇ ਵੀ ਤਿੰਨ ਲੋਕ 'ਚ ਨਾਰਦ ਘੁੰਮ ਸਕਦਾ ਬਾਕੀ ਕੋਈ ਨਹੀਂ ਤਿੰਨ ਲੋਕ ਜਾ ਸਕਦਾ ਹੋਰ ਇਹ ਵੀ ਮੰਨ ਲੈਂਦੇ ਨੇ ਨਾ ਸ਼ਿਵਜੀ ਜਾ ਸਕਦਾ ਆਪਣੇ ਲੋਕ ਬ੍ਰਹਮਾ ਲੋਕ 'ਚ ਨਹੀਂ ਜਾ ਸਕਦਾ ਸ਼ਿਵਜੀ ਆਪਣੇ ਲੋਕ 'ਚ ਰਹੂਗਾ ਉਹ ਸ਼ਿਵਪੁਰੀ 'ਚ ਰਹਿ ਸਕਦਾ ਬਿਸ਼ਨਪੁਰੀ ਨਹੀਂ ਜਾ ਸਕਦਾ ਵਿਸ਼ਨੂੰ ਸ਼ਿਵਪੁਰੀ ਨਹੀਂ ਜਾ ਬਣ ਸਕਦਾ ਇਹ ਤਾਂ ਇੱਕ ਦੂਏ ਦੀ ਪੁਰੀ ਜਾ ਹੀ ਨਹੀਂ ਸਕਦੇ ਉਹ ਤਿੰਨਾਂ 'ਚ ਜਾ ਸਕਦਾ ਉਹ ਤਾਂ ਕੋਈ ਬੈਨ ਹੈ ਨਹੀਂ ਉਸੇ ਦੀ ਨਿੰਦਿਆ ਕਰਦਾ ਪੰਡਿਤ ਉਹ ਨਾਰਦ ਦਾ ਅਵਤਾਰ ਆ ਹੈ ਕਬੀਰ ਕਬੀਰ ਕੌਣ ਹੈ ਨਾਰਦ ਦਾ ਅਵਤਾਰ ਹੈ ਤਾਂ ਹੀ ਤਾਂ ਕਹਿੰਦਾ ਪੰਡਿਆ ਕਵਣ ਕਮਤ ਤੁਮ ਲਾਗੇ ਬੂਡੋ ਗਏ ਪਰਵਾਰ ਸਕਲ ਸੋ ਨਾਮ ਨਾ ਜਪੋ ਭਾਗੇ ਇਹ ਨਾਰਦ ਦਾ ਅਵਤਾਰ ਹੈ ਕਿੱਥੋਂ ਪੜ੍ਹ ਕੇ ਆਇਆ ਨਾਰਦ ਕੋਲੋਂ ਮਗਰ ਤੋਂ ਨਾਰਦ ਵਾਲੀ ਬੋਲੀ ਬੋਲਦਾ ਫਿਰ ਆ ਕੇ ਉੱਥੋਂ ਪੜ੍ਹ ਕੇ ਉਹੀ ਬੋਲੀ ਬੋਲਣੀ ਤੇ ਹੋਰ ਕੀ ਬੋਲਣਾ ਸੀ ਤਾਂ ਹੀ ਕਹਿੰਦਾ ਸਗਲ ਜਨਮ ਸ਼ਿਵਪੁਰੀ ਗਵਾਇਆ ਸ਼ਿਵਜੀ ਦੇ ਭਗਤਾਂ ਨੇ ਤਾਂ ਮੇਰਾ ਲੋਵੇ ਦਿੱਤਾ ਸੀ ਫੜ ਕੇ ਬਚ ਗਿਆ ਜਦ ਦੇਖਿਆ ਬੇੜਾ ਜਰਜਰਾ ਤਾਂ ਉਤਰ ਪੜੇ ਉਹ ਫਰਕ ਜਾ ਦੇਖਿਆ ਮੈਂ ਇਹਨਾਂ ਦਾ ਬੇੜਾ ਡੁੱਬੂਗਾ ਮੈਂ ਤਾਂ ਛਾਲ ਮਾਰ ਕੇ ਉਤਰ ਗਿਆ ਸਾਰੀ ਤਾਂ ਕਹਾਣੀ ਉਹਨੇ ਦੱਸੀ ਹੈ ਇਹ ਲਕੋਈ ਹੋਈ ਕਿਹਦੀ ਸੀ ਇਹ ਲਕੋਈ ਹੋਈ ਸੀ ਮੀਣਿਆਂ ਦੀ ਬਿਲਕੁਲ ਸੌਖੀ ਗੱਲ ਸਾਰੀ ਸਪਸ਼ਟ ਹੈ ਇਹ ਜਿਹੜੇ ਸਾਧ ਸੀ ਗੁਰਦੁਆਰਿਆਂ 'ਚ ਬੀੜੇ ਇਹਨਾਂ ਨੇ ਲਗੋਈ ਸੀ ਬਾਕੀ ਕੰਪਰੋਮਾਈਜ਼ ਬਾਅਦ 'ਚ ਹੋ ਗਿਆ ਵੀ ਭਾਈ ਜਿਹੜੀ ਹੈ ਗੁਰਬਾਣੀ ਦਾ ਪ੍ਰਚਾਰ ਇਹੀ ਰਹੂਗਾ ਇਹ ਨਾ ਤੁਸੀਂ ਇਹਨੂੰ ਇਹੋ ਜਿਹਾ ਹੀ ਰਹਿਣ ਦਿਓ ਮੂਰਤੀਆਂ ਜਿਹੜੀਆਂ ਕੱਢ ਬੈਠੇ ਠੀਕ ਹੈ ਤਾਂ ਰਣਧੀਰ ਸਿੰਘ ਆਇਆ ਸੀ ਇੱਧਰ ਸਿੱਖ ਹੋਇਆ ਸੀ ਉਹਨਾਂ ਨੇ ਭੇਜਿਆ ਸੀ ਵੀ ਬਾਕੀ ਆ ਗੁਰਦਾਸ ਦੀਆਂ 12 ਨਵੀਆਂ ਕੱਢ ਲਈਆਂ ਇਹ ਨਾਲ ਪੜ੍ਹੀਆਂ ਜਾਣਗੀਆਂ ਉਹ ਮੂਰਤੀ ਪੂਜਾ ਦਾ ਜਿਹੜਾ ਸੀ ਨਾ ਨੁਕਸਾਨ ਹੋਇਆ ਉਹ ਗੁਰਦਾਸ ਵਾਲੀਆਂ 12 ਜਾਲੀ ਲੈ ਕੇ ਉਹ ਪੂਰਾ ਕੀਤਾ ਉਹਦੀ ਭਰਪਾਈ ਕੀਤੀ ਹੈ 12 ਨਾਲ ਉਹਦੀਆਂ ਮੂਰਤੀਆਂ ਚੱਕੀਆਂ ਸੀਆਂ ਉਹ ਗਾਇਬ ਪੂਰਾ ਕੀਤਾ 12 ਰਚ ਕੇ ਉਦੋਂ ਨਾਇਕ ਸਿੰਘ ਜਦੇ ਹੀ ਰੌਲਾ ਪਾਉਂਦੇ ਨੇ ਇਹ 12 ਡੁਪਲੀਕੇਟ ਨੇ 'ਚ
ਚੱਲ ਡੁਪਲੀਕੇਟ ਨੇ ਮੰਨੀ ਜਾਂਦੇ ਤਾਂ ਮੰਨੀ ਜਾਂਦਾ ਸੀ, ਇਹ ਦਸਵੇਂ ਦੇ ਖਿਲਾਫ਼ ਸੀ, ਅਸੀਂ ਬਾਰਾਂ ਦੇ ਖਿਲਾਫ਼ ਸੀ, ਇਹਨਾਂ ਨੇ ਦਸਵੇਂ ਚੁਕਾ ਦਿੱਤਾ ਫਿਰ, ਕਿਉਂ ਇਹ ਦੂਏ ਵੀ ਬੇਈਮਾਨ, ਦੂਏ ਵੀ ਮਿਲਣੇ ਹੀ ਸੀਗੇ, ਅਕਾਲੀ ਵੀ ਮਿਲਣੇ ਹੀ ਸੀ, ਉਹ ਸਾਰੇ ਇੱਦਾਂ ਹੀ ਸੀ, ਸਿੱਖ ਤਾਂ ਕੋਈ ਵਿਰਲਾ ਵਿਰਲਾ ਹੀ ਸੀ, ਸਿੱਖੀ ਤਾਂ ਹੁਣ ਵੀ ਦੇਖਦੇ ਹਾਂ ਕਿੰਨੇ ਕੁ ਨਿਕਲਦੇ ਨੇ, ਹੁਣੇ ਪਤਾ ਲੱਗ ਜੂ ਕਿੰਨੇ ਕਿੰਨੇ ਇਹਨਾਂ 'ਚ ਨਿਕਲਦੇ। ਜਿਉਂ ਜਿਉਂ ਨਾਮਾ ਹਰ ਗੁਣ ਉਚਰੈ ਭਗਤ ਜਨਾ ਕੋ ਦੇਹੁਰਾ ਫਿਰੈ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਜਿਉਂ ਜਿਉਂ ਹਰ ਗੁਣਾਂ ਦਾ ਉਚਾਰਨ ਕਰਦਾ ਹੈ ਅਤੇ ਉਹ ਭਗਤ ਜਨਾ ਕੋ ਦੇਹੁਰਾ ਫਿਰੈ, ਜਿਹੜਾ ਮਨ ਹੈ ਉਹ ਹੁਣ ਭਗਤੀ ਵੱਲ ਨੂੰ ਜਾ ਰਿਹਾ, ਅੰਦਰਲਾ ਜਿਹੜਾ ਭਗਤਾਂ ਨੇ ਇੱਕ ਭਗਤ ਮੇਰੇ ਹਿਰਦੇ ਵਸਾ, ਮਨ ਦਾ ਮੂੰਹ ਘੁੰਮਦਾ ਜਾਂਦਾ ਉੱਧਰ ਨੂੰ ਹੌਲੀ ਹੌਲੀ, ਯਾਨੀ ਮਨ ਬਦਲਦਾ ਜਾਂਦਾ, ਜਿਹੜਾ ਫਿਰਿਆ ਫਿਰਿਆ ਦਾ ਤਾਂ ਉੱਥੇ ਹੀ ਹੈ ਪਰ ਮਜਬੂਰੀ 'ਚ ਬੈਠਾ ਮਨ, ਜਿਵੇਂ ਨਿਆਣੇ ਨੂੰ ਸਕੂਲ 'ਚ ਬੈਠਾ ਹੁੰਦਾ ਨਾ, ਡਰਦਾ ਬੈਠਾ ਹੀ ਬੈਠਾ, ਅਧੇਰੇ ਬੈਠੇ ਪਾਛੇ ਬੈਠਾ ਜਾਏ, ਬੈਠਾ ਤਾਂ ਹੈ ਜਿਉਂ ਪਰ ਜਿਉਂ ਪਰ ਮਜਬੂਰੀ ਨੂੰ ਬੈਠਾ, ਥਾਣੇ 'ਚ ਬੈਠਾ ਕੋਈ ਮਜਬੂਰੀ ਨੂੰ ਬੈਠਾ ਨਾ, ਚਾਹੁੰਦਾ ਤਾਂ ਹੈ ਵੀ ਹੁਣ ਕਹਿਣ ਵੀ ਜਾ ਚਲੇ ਜਾ ਘਰ ਨੂੰ ਛਾਲਾਂ ਮਾਰਦਾ ਜਾਊ, ਫਿਰ ਉਹ ਉਹਨੂੰ ਜਦ ਸੁਣਦਾ ਹੌਲੀ ਹੌਲੀ ਫਿਰ ਕਹਿੰਦਾ ਨਹੀਂ ਨਹੀਂ ਇੱਥੇ ਰਹਿਣਾ ਠੀਕ ਹੈ, ਇਹ ਜਗ੍ਹਾ ਸੇਫ ਹੈ ਮੇਰੇ ਖਾਤਰ, ਸਾਰਿਆਂ ਨੂੰ ਸੇਫ ਜਗ੍ਹਾ ਕੀ ਹੈ, ਇੱਕ ਖਰਗੋਸ਼ ਹੈ ਉਹਨੂੰ ਗਿੱਦੜ ਕੁੱਤਾ ਨਹੀਂ ਛੱਡਦਾ ਬਾਹਰ, ਉਹ ਸ਼ੇਰ ਦੀ ਛੜਨ ਆ ਗਿਆ, ਸ਼ੇਰ ਤੋਂ ਪਹਿਲਾਂ ਡਰਦਾ ਵੀ ਇਹ ਤਾਂ ਉਹੀ ਗਿੱਦੜ ਦਾ ਖਾਊਗਾ ਖਲ ਲਾ ਕੇ ਇਹਨੇ ਤਾਂ ਸਾਬਤਾ ਹੀ ਮੂੰਹ 'ਚ ਪਾ ਜਾਣਾ, ਇਹ ਤਾਂ ਸਾਬਤੇ ਨੂੰ ਖਾ ਸਕਦਾ ਉਹੀ ਸਣੇ ਖਲ ਖੋਲੀ, ਪਹਿਲਾਂ ਡਰਦਾ ਹੌਲੀ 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 ਤਾਂ ਦੇਖਦਾ ਵੀ ਇਹ ਤਾਂ ਕੁਛ ਕਹਿੰਦਾ ਹੀ ਨਹੀਂ, ਫਿਰ ਪਤਾ ਲੱਗਦਾ ਵੀ ਜਿਹੜਾ ਛੜਨ ਆ ਜਾਂਦਾ ਉਹਨੂੰ ਨਹੀਂ ਕੁਛ ਕਹਿੰਦਾ, ਛੜਨ 'ਚ ਹੋਰ ਵੀ ਬੈਠੇ ਨੇ ਬਹੁਤ, ਇਹਨਾਂ ਨੂੰ ਕੁਛ ਨਹੀਂ ਕਹਿੰਦਾ, ਮਾਰਦਾ ਤਾਂ ਦੋਹਾਂ ਨੂੰ ਹੈ ਜਿਹੜੇ ਦੂਰ ਨੇ, ਉਹਨਾਂ ਨੂੰ ਭਜਾ ਭਜਾ ਮਾਰਦਾ, ਜਿਹੜੇ ਜ਼ਿਆਦਾ ਭੱਜਦੇ ਨੇ ਨਾ ਉਹੀ ਮਰਦੇ ਨੇ, ਗਲ ਇਹਨੇ ਤਾਂ ਫਾਹੀ ਓ ਪਾਈ ਆ ਗਲ 'ਚ, ਲਾਏ ਫਾਹੇ ਗਲ ਟਾਮ ਦੇ ਜਾਣ ਮਾਰੇ, ਭਗਵੰਤ ਭਗਵੰਤ ਨੇ ਨਹੀਂ ਮਾਰੇ, ਫਾਹੇ ਨੇ ਮਾਰੇ ਜਿਹੜੇ ਪਾਇਆ ਗਲ 'ਚ ਉਹਨਾਂ ਨੇ, ਆਪ ਆਪਣੇ ਕਰਮਾਂ ਨਾਲ ਮਾਰੇ ਨੇ, ਭੱਜਦੇ ਨੇ ਮਨ, ਟਿਕਦਾ ਨਹੀਂ ਹੈ, ਵੀ ਆਪਾਂ ਟਿਕ ਗਏ ਆਪਣਾ ਫਾਹ ਟੈਟ ਹੋਣਾ ਹੀ ਨਹੀਂ, ਜਿਹੜਾ ਟਿਕ ਕੇ ਬਹਿ ਗਿਆ ਉਹਦੀ ਰੱਸੀ ਟੈਟ ਨਹੀਂ ਹੋਣੀ, ਉਹਨੇ ਮਰਨਾ ਨਹੀਂ, ਜਿਹੜਾ ਟਿਕਦਾ ਨਹੀਂ ਬਾਹਰ ਭੱਜਦਾ, ਮਗਰ ਕੁੱਤਾ ਪੈ ਗਿਆ ਤਾਂ ਭੱਜਦਾ, ਖਰਗੋਸ਼ ਨੂੰ ਭੱਜਣਾ ਹੀ ਪਊ, ਜੇ ਖਤਰਾ ਤਾਂ ਹੀ ਬਾਹਰ ਭੱਜੂ, ਇੱਥੇ ਖਤਰਾ ਹੀ ਕੋਈ ਨਹੀਂ ਭੱਜਣਾ ਕਸ ਨੂੰ, ਫਿਰ ਕਹਿੰਦਾ ਸਿੰਘ ਸ਼ਰਨ ਕਤ ਜਾਈਏ ਜੇ ਜੰਮੂ ਗ੍ਰਸ ਹੈ, ਹੌਲੀ ਹੌਲੀ ਮਨ ਬਦਲ ਗਿਆ ਵੀ ਇਹ ਜਗ੍ਹਾ ਸੇਫ ਹੈ, ਇੱਥੇ ਰਹਿਣ 'ਚ ਭਲਾ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਜੇ ਹਰ ਦੇ ਜਦ ਗੁਣ ਦੇਖੇ ਵੀ ਇਹਦੇ ਗੁਣ ਨੇ, ਇਹ ਤਾਂ ਵੈਰ ਕਰਦਾ ਹੀ ਨਹੀਂ ਕਿਸੇ ਨਾਲ, ਇਹਦੀ ਤਾਂ ਆਪਾਂ ਔਲਾਦ ਹਾਂ, ਇਹ ਕਾਹਦੇ ਖਾਊ ਆਪਾਂ ਨੂੰ, ਉਹ ਜਿਉਂ ਜਿਉਂ ਸਮਝ ਆਉਂਦੀ ਹੈ ਫਿਰ ਆਪਣੱਤ ਪੈਦਾ ਹੁੰਦੀ ਹੈ, ਉਹ ਇਹ ਤਾਂ ਰਖਵਾਲਾ ਹੈ ਆਪਣਾ, ਆਪਾਂ ਇਹ ਤੋਂ ਹੀ ਡਰੀ ਜਾਂਦੇ ਹਾਂ, ਇਹ ਤੋਂ ਹੀ ਡਰਾਇਆ ਹੋਇਆ ਲੋਕਾਂ ਨੂੰ, ਹਾਂ ਜੇ ਸ਼ਿਵਜੀ ਸਾਰਿਆਂ ਨੂੰ ਮਾਰਦਾ, ਲੋਕ ਮਾਰਨ ਦਾ ਹੀ ਦੇਵਤਾ ਹੈ, ਸ਼ਿਵਜੀ ਪੂਜਾ ਦੇ ਲਾਇਕ ਹੈ, ਮਰਨ ਜਾਂਦੇ ਨੇ ਉਹਦੇ ਕੋਲ ਕੀ ਕਰਨ ਜਾਂਦੇ ਨੇ, ਕਿਹੜੀ ਗੱਲ ਦੀ ਪੂਜਾ ਕਰਦੇ ਨੇ, ਮਰਨ ਦੀ, ਬਚਾਉਂਦਾ ਮਾਰ ਲਾਂ ਦੋਨੇ ਆਪੇ, ਉਹਦੀ ਕਾਹਦੀ ਪੂਜਾ ਬਈ, ਉਹਦੀ ਕਿਹੜੀ ਗੱਲ ਦੀ ਪੂਜਾ ਕਰਦੇ ਨੇ ਸ਼ਿਵਜੀ ਦੀ, ਉਹ ਤਾਂ ਮਾਰਨ ਵਾਲਾ, ਅਸਲ 'ਚ ਮਾਰਨ ਵਾਲੇ ਆਪ ਨੇ, ਉਹਦੇ ਚੇਲੇ ਨੇ, ਇਹ ਡੁਬੋ ਕੇ ਮਾਰਨਾ ਨਹੀਂ ਇਹਨਾਂ ਨੇ, ਇਹ ਸ਼ਿਵਜੀ ਦੀ ਪੂਜਾ ਕਰਨਗੇ, ਉਹ ਜਿਹਨੇ ਪਬਲਿਕ ਨੂੰ ਮਾਰਨ ਦਾ ਠੇਕਾ ਲਿਆ ਹੋਇਆ ਡੁਬੋ ਕੇ, ਉਹ ਸ਼ਿਵਜੀ ਦੇ ਹੀ ਭਗਤ ਨੇ, ਸ਼ਿਵਜੀ ਨਹੀਂ ਮਾਰਦਾ, ਮਾਰਦੇ ਉਹਦੇ ਏਜੰਟ ਨੇ, ਸ਼ਿਵਜੀ ਦਾ ਜਮ ਹੈ ਨਾ, ਇਹ ਜਮ ਕੇ ਦੂਤ ਨੇ,
ਹਿਰਨਾ ਬਾਜਾਂ ਤੇ ਸਿੱਕਦਾਰਾਂ ਇੰਨਾ ਪੜਿਆ ਫਾਹੀ ਲੱਗੀ ਜਾਤ ਫਾਇਨ ਫੇਰ ਹੀ ਫਾਹੀ ਲੱਗੀ ਜਾਤ ਫਾਇਨ ਇਹ ਸ਼ਿਵਜੀ ਦੇ ਭਗਤ ਉਹ ਸ਼ਿਵਜੀ ਨੇ ਮਾਰਨਾ ਇਹ ਇਹਨਾਂ ਦੇ ਥਰੂ ਮਾਰਦਾ ਸ਼ਿਵਜੀ ਹੋਰ ਕਿਹਦੇ ਥਰੂ ਮਾਰਦਾ ਉਹ ਕਹਿੰਦਾ ਨਾ ਵੀ ਮੁਕਤੀ ਨਹੀਂ ਦੇਣ ਦੇਣੀ ਇਹ ਵੀ ਕਹਿੰਦੇ ਨੇ ਮੁਕਤੀ ਨਹੀਂ ਦੇਣ ਦੇਣੀ ਪੱਥਰ ਪੂਜਾ ਵਾਲੇ ਇਹ ਉਹਦੇ ਹੀ ਏਜੰਟ ਨੇ ਸਾਰੇ ਵਿਸ਼ਨੂੰ ਵੀ ਕਹਿੰਦੇ ਮੁਕਤੀ ਨਹੀਂ ਚਾਹੀਦੀ ਮੇਰਾ ਰਾਜ ਕਿੱਥੋਂ ਚੱਲੂ ਮੈਨੂੰ ਆਦਮੀ ਚਾਹੀਦੇ ਨੌਕਰ ਚਾਹੀਦੇ ਨੇ ਕਮਾਉਣ ਵਾਲੇ ਚਾਹੀਦੇ ਨੇ ਇਹ ਦੋਵੇਂ ਖਿਲਾਫ ਨੇ ਇਹਨਾਂ ਦੇ ਪੁਰਾਣ ਪੜ੍ਹ ਕੇ ਦੇਖੋ ਵਿਸ਼ਨੂੰ ਪੁਰਾਣ ਅਰਸ਼ ਪੁਰਾਣ ਉੱਥੋਂ ਪਤਾ ਲੱਗਦਾ ਇਹ ਤਾਂ ਦੋਵੇਂ ਬਹੁਤ ਖਿਲਾਫ ਨੇ ਮੁਕਤੀ ਤੋਂ ਜ਼ਿਆਦਾ ਹੀ ਉਹ ਜਿਹੜਾ ਬ੍ਰਹਮਾ ਉਹ ਖਿਲਾਫ ਨਹੀਂ ਹੈ ਮੁਕਤੀ ਤੇ ਵੈਸੇ ਉਹ ਬ੍ਰਹਮਾ ਤਾਂ ਬ੍ਰਾਹਮਣ ਪਣਾ ਛੱਡ ਕੇ ਪੰਡਿਤ ਬਣ ਗਿਆ ਇਹਨਾਂ ਵਾਲਾ ਬ੍ਰਹਮਾ ਬ੍ਰਹਮਾ ਨਹੀਂ ਹੈ ਉਹ ਪੰਡਿਤ ਹੈ ਪੰਡੇ ਨੂੰ ਬ੍ਰਹਮਾ ਕਹਿੰਦੇ ਨੇ ਇਹ ਅਸਲ 'ਚ ਜਿਹਨੂੰ ਪੰਡੀਆ ਕਹਿੰਦਾ ਉਹਨੂੰ ਇਹ ਬ੍ਰਹਮਾ ਕਹਿੰਦੇ ਨੇ ਕਬੀਰ ਨੇ ਤਾਂ ਹੀ ਬਦਲਿਆ ਕਹੀ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਏ ਤਾਂ ਮਾਰੇ ਤੂੰ ਬ੍ਰਾਹਮਣ ਨੀ ਕੌਰੇ ਪੰਡਿਆ ਕਪਕੇ ਬ੍ਰਾਹਮਣ ਹੋਏ ਬ੍ਰਾਹਮਣ ਕਹਿ ਕੇ ਜਨਮ ਮਤ ਖੋਏ ਉਹ ਗੱਲਾਂ ਨੇ ਜਿਹੜੀਆਂ ਸਾਰੀਆਂ ਜੋੜਨੀਆਂ ਪੈਣੀਆਂ ਨੇ ਤਾਂ ਪਤਾ ਲੱਗਦਾ ਵੀ ਗੱਲ ਰਾਜਾ ਰਾਮ ਕੀ ਕਹਾਣੀ ਕੀ ਹੈ ਫਿਰ ਮੈਂ ਡਿਪੂ ਇਹਨਾਂ ਦਾ ਦਾੜ ਦਾੜ ਸਿਰੇ ਤੋਂ ਸਾਰੇ ਡਾਇਡੇਰੀ ਹੋ ਗਿਆ ਇਹ ਜਿਹੜਾ ਪੰਡਿਤ ਹੈ ਇਹ ਜਿਹੜਾ ਸੀ ਇਹ ਪਾਲ ਲਿਆ ਹੈ ਇਹਦਾ ਚੇਲਾ ਹੋ ਗਿਆ ਪੰਡਿਤ ਸ਼ਿਵਜੀ ਨੂੰ ਨਹੀਂ ਮੰਨਦਾ ਹੈ ਪੰਡਿਤ ਪੰਡਿਤ ਵਿਸ਼ਨੂੰ ਨਾਲ ਖੜ੍ਹਾ ਪੰਡਿਤ ਨੂੰ ਪੈਸਾ ਚਾਹੀਦਾ ਵਿਦਵਾਨ ਜਿੰਨਾ ਵਿਦਵਾਨ ਹੈ ਉਹ ਸਾਧਾਂ ਤੇ ਉਹਨੇ ਕੀ ਲੈਣਾ ਜਟਾਣਿਆਂ 'ਤੇ ਰਾਜ ਦਰਬਾਰ ਕੋਲ ਨੇ ਪੈਸੇ ਉੱਥੇ ਨੂੰ ਜਾਂਦੇ ਨੇ ਭੱਜੇ ਉਹ ਅਫਸਰ ਉੱਥੋਂ ਹੀ ਮਿਲਣੇ ਨੇ ਉੱਥੋਂ ਹੀ ਪੈਸਾ ਮਿਲਣਾ ਹੈ ਇਹ ਤਾਂ ਸਾਧਾਂ 'ਤੇ ਕੀ ਲੈਣਾ ਇਹਨਾਂ ਨੇ ਸਾਧਾਂ ਦੀ ਤਾਂ ਬਦਨਾਮੀ ਕਰਦੇ ਨੇ ਇਹ ਇਹਨਾਂ ਨੇ ਭੁੱਖੇ ਮਰਨਾ ਸਾਧਾਂ ਕੋਲ ਜਾ ਕੇ ਇਹ ਤਾਂ ਮਾਇਆ ਕਾ ਖਤ ਜਿੱਥੇ ਮਾਇਆ ਗੋਲ ਕਾ ਉੱਥੇ ਜਾਣਗੇ ਇਹ ਹਾਂ ਹਾਂ ਲੈ ਜਟਾਣੇ ਸਾਧ ਤਾਂ ਇਹਨਾਂ ਨੂੰ ਪੰਡਿਤ ਨੂੰ ਨਹੀਂ ਚੰਗਾ ਸਮਝਦੇ ਪੰਡਿਤ ਜਿਵੇਂ ਨਿਹੰਗਾ ਸਿੰਘਾਂ ਨੂੰ ਇਹ ਨਹੀਂ ਸਮਝਦੇ ਅਕਾਲੀ ਚੰਗਾ ਇਹ ਨਹੀਂ ਸਮਝਦੇ ਇੱਕ ਚੰਗਾ ਉਹਨਾਂ ਨੂੰ ਪਤਾ ਵੀ ਜਿੱਦਣ ਸਾਡੀ ਫੱਟੀ ਪਹੁੰਚੀ ਇਹਨਾਂ ਨੇ ਪਹੁੰਚਣੀ ਹੈ ਸਭ ਜਾਣਦੇ ਤੇ ਉਹ ਪ੍ਰੋਗਰਾਮ ਇਹੋ ਜਿਹਾ ਬਣਾ ਰਹੇ ਸੀ ਵੀ ਅਸੀਂ ਸਾਬਤ ਕਰ ਦੀ ਵੀ ਅਸੀਂ ਹੋਈਆਂ ਹੈ ਹੀ ਨਹੀਂ ਉਹ ਇੱਧਰ ਪਿਕਚਰਾਂ ਬਣਨ ਲੱਗ ਗਈਆਂ ਬਾਣਾ ਹੀ ਨਿਹੰਗਾ ਸਿੰਘਾਂ ਦਾ ਬਾਣਾ ਪਾਉਂਦੇ ਨਹੀਂ ਜੇ ਬਾਣਾ ਨਹੀਂ ਸੀ ਪਾਉਂਦੇ ਕਾਮਯਾਬ ਨਹੀਂ ਹੁੰਦੇ ਬਾਣਾ ਤਾਂ ਗੁਰੂ ਦਾ